ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਬਣਾਉਣਾ ਦੱਸੂਗੀ ਇਹ ਵਾਲਾ ਡਿਜ਼ਾਈਨ। ਇਹ ਡਿਜ਼ਾਈਨ ਦੀ ਸਿੱਧੀ ਸਾਈਡ ਹੈ, ਇਹ ਵਾਲੀ ਉਲਟੀ ਸਾਈਡ ਹੈ। ਇਸ ਡਿਜ਼ਾਈਨ ਨੂੰ ਬਣਾਉਣ ਦੇ ਲਈ ਸਿਲਾਈ ਉੱਪਰ 8-8 ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਚਾਹੀਦੇ ਨੇ ਤੇ 6 ਕੁੰਡੇ ਵੱਧ। ਬਾਰਡਰ ਬਣਾਉਣ ਤੋਂ ਬਾਅਦ ਜਿਸ ਤਰ੍ਹਾਂ ਪਹਿਲੀ ਸਿਲਾਈ ਉਰੋਂ ਬਣਾਈ ਆ, ਉਹ ਵੀ ਪਹਿਲੀ ਸਿਲਾਈ ਮੈਂ ਤੁਹਾਨੂੰ ਇੱਥੋਂ ਬਣਾ ਕੇ ਦੱਸੂਗੀ। ਚਲੋ ਜੀ ਸ਼ੁਰੂ ਕਰਦੇ ਹਾਂ ਡਿਜ਼ਾਈਨ ਬਣਾਉਣਾ। ਪਹਿਲੀ ਸਿਲਾਈ ਸਿੱਧੀ ਸਾਈਡ, ਪਹਿਲਾ ਕੁੰਡਾ ਇਸ ਤਰ੍ਹਾਂ ਹੀ ਉਤਾਰ ਲਵਾਂਗੇ, ਧਾਗਾ ਆਪਣੀ ਸਾਈਡ, 4 ਕੁੰਡੇ ਉਲਟੇ, 1 2 3 4, ਧਾਗਾ ਦੂਸਰੀ ਸਾਈਡ, 4 ਕੁੰਡੇ ਸਿੱਧੇ, 1 2 3 4। ਪਹਿਲੇ ਕੁੰਡੇ ਨੂੰ ਛੱਡ ਕੇ 8 ਕੁੰਡਿਆਂ ਨੂੰ ਬਾਰ-ਬਾਰ ਰਿਪੀਟ ਕਰਦੇ ਜਾਵਾਂਗੇ। ਧਾਗਾ ਆਪਣੀ ਸਾਈਡ, 4 ਕੁੰਡੇ ਉਲਟੇ, 1 2 3 4, ਧਾਗਾ ਦੂਸਰੀ ਸਾਈਡ, 4 ਕੁੰਡੇ ਸਿੱਧੇ, 1 2 3 4, ਧਾਗਾ ਆਪਣੀ ਸਾਈਡ, 4 ਕੁੰਡੇ ਉਲਟੇ, 1 2 3 4, ਧਾਗਾ ਦੂਸਰੀ ਸਾਈਡ, 4 ਕੁੰਡੇ ਸਿੱਧੇ, 1 2 3 4, ਧਾਗਾ ਆਪਣੀ ਸਾਈਡ, 4 ਕੁੰਡੇ ਉਲਟੇ, 1 2 3 4। ਦੇਖੋ ਸਿਲਾਈ ਜਦੋਂ ਆਪਾਂ ਨੇ ਇੱਧਰੋਂ ਸ਼ੁਰੂ ਕੀਤੀ ਉਦੋਂ ਵੀ ਆਪਣੇ ਕੋਲ 4 ਕੁੰਡੇ ਉਲਟੇ ਨੇ ਤੇ ਐਂਡ 'ਤੇ ਵੀ 4 ਕੁੰਡੇ ਉਲਟੇ ਨੇ। ਧਾਗਾ ਦੂਸਰੀ ਸਾਈਡ, ਲਾਸਟ ਦਾ ਕੁੰਡਾ ਸਿੱਧਾ। ਤੁਸੀਂ ਇਸ ਨੂੰ ਬੁਣਿਆ ਵੀ ਉਤਾਰ ਸਕਦੇ ਹੋ, ਉਲਟਾ ਵੀ ਬੁਣ ਸਕਦੇ ਹੋ। ਦੂਸਰੀ ਸਿਲਾਈ ਉਲਟੀ ਸਾਈਡ, ਸਾਰੀ ਸਿਲਾਈ ਉਲਟੀ ਬੁਣ ਕੇ ਕੰਪਲੀਟ ਕਰਾਂਗੇ। ਤੀਸਰੀ ਸਿਲਾਈ ਸਿੱਧੀ ਸਾਈਡ, ਪਹਿਲਾ ਕੁੰਡਾ ਇਸ ਤਰ੍ਹਾਂ ਹੀ ਉਤਾਰਾਂਗੇ। ਦੇਖੋ ਪਹਿਲੀ ਸਿਲਾਈ ਦੇ ਵਿੱਚ 4 ਕੁੰਡੇ ਉਲਟੇ ਬੁਣੇ ਸੀ ਤੇ ਤੀਸਰੀ ਸਿਲਾਈ ਦੇ ਵਿੱਚ 4 ਕੁੰਡੇ ਸਿੱਧੇ ਬੁਣਾਂਗੇ। 1 2 3 4, ਧਾਗਾ ਆਪਣੀ ਸਾਈਡ, ਪਹਿਲੀ ਸਿਲਾਈ 'ਚ 4 ਕੁੰਡੇ ਸਿੱਧੇ ਬੁਣੇ ਸੀ ਤੇ ਤੀਸਰੀ ਸਿਲਾਈ 'ਚ 4 ਕੁੰਡੇ ਉਲਟੇ ਬੁਣਾਂਗੇ। 1 2 3 4, ਧਾਗਾ ਦੂਸਰੀ ਸਾਈਡ, ਪਹਿਲੇ ਕੁੰਡੇ ਨੂੰ ਛੱਡ ਕੇ ਇਹ 8 ਕੁੰਡੇ ਬਾਰ-ਬਾਰ ਰਿਪੀਟ ਕਰਾਂਗੇ। ਇਹ ਸਿਲਾਈ ਬਣੂਗੀ ਤੇ 4 ਕੁੰਡੇ ਉਲਟੇ ਤੇ 4 ਕੁੰਡੇ ਸਿੱਧੇ, ਪਰ ਡਿਜ਼ਾਈਨ ਦੀ ਜਗ੍ਹਾ ਚੇਂਜ ਹੋ ਜੂਗੀ। ਸਿੱਧਿਆਂ ਦੇ ਉੱਪਰ ਉਲਟੇ ਆ ਜਾਣਗੇ ਤੇ ਉਲਟਿਆਂ ਉੱਪਰ ਸਿੱਧੇ। 1 2 3 4, 4 ਕੁੰਡੇ ਸਿੱਧੇ, ਧਾਗਾ ਆਪਣੀ ਸਾਈਡ, 4 ਕੁੰਡੇ ਉਲਟੇ, 1 2 3 4, ਧਾਗਾ ਦੂਸਰੀ ਸਾਈਡ, 4 ਕੁੰਡੇ ਸਿੱਧੇ, 1 2 3 4, ਧਾਗਾ ਆਪਣੀ ਸਾਈਡ, 4 ਕੁੰਡੇ ਉਲਟੇ, 1 2 3 4, ਧਾਗਾ ਦੂਸਰੀ ਸਾਈਡ, 4 ਕੁੰਡੇ ਸਿੱਧੇ, 1 2 3 4। ਦੇਖੋ ਤੀਸਰੀ ਸਿਲਾਈ ਦੇ ਵਿੱਚ ਸ਼ੁਰੂ ਵਿੱਚ ਵੀ 4 ਕੁੰਡੇ ਸਿੱਧੇ ਸੀ ਤੇ ਐਂਡ ਵਿੱਚ ਵੀ 4 ਕੁੰਡੇ ਸਿੱਧੇ ਨੇ। ਲਾਸਟ ਦਾ ਕੁੰਡਾ ਸਿੱਧਾ ਬੁਣਾਂਗੇ। ਚੌਥੀ ਸਿਲਾਈ ਉਲਟੀ ਸਾਈਡ, ਆਪਣੇ ਵੱਲ ਧਾਗਾ ਰੱਖ ਕੇ ਪੂਰੀ ਸਿਲਾਈ ਉਲਟੀ ਉਲਟੀ ਬੁਣਾਂਗੇ।
4 ਸਲਾਈਆਂ ਨੂੰ ਬਾਰ-ਬਾਰ ਰਿਪੀਟ ਕਰਦੇ ਜਾਓ ਤੇ ਇੱਕ ਸਾਂ ਦਾ ਡਿਜ਼ਾਈਨ ਤਿਆਰ ਕਰਦੇ ਜਾਓ। ਵੀਡੀਓ ਨੂੰ ਲਾਈਕ, ਸ਼ੇਅਰ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਥੈਂਕ ਯੂ।